سارے ظہور و سلامتی واسطے آواز بلند صلوات پڑھو. ذکر پاک کی قبولیت و محنت واسطے آواز بلند صلوات پڑھو. مالک تو زندہ و سلامت رکھے جڑے چوپ بیٹھے درود پڑھن والوں کا مونڈا ہلا کے پوچھو جو اسا انہاں تے درود کیویں پڑھنا ہے جنہاں تے اللہ اور ملائکہ درود پڑھتے. پوچھو سبحان اللہ نہ آکھو پوچھو جڑے نہیں پڑھتے بیٹھے. کائنات کا سچا بادشاہ حجت خدا تھوڑا میرا پاک امام فرمائندا جس مومن دے رزق وچ کبھی نہیں آ سکدی جڑا ساری ذات تے خلوص نیت نال کرے. نعرہ تکبیر زندہ باد. نعرہ تکبیر زندہ باد. نعرہ رسالت زندہ باد. نعرہ رسالت زندہ باد. نعرہ حیدری زندہ باد. نعرہ حیدری زندہ باد. باواز بلند صلوات پڑھو. دعا ہے کہ مالک کائنات رحمان رحیم اللہ کریم اللہ مہربان اللہ ان اللہ علی کل شیء قدیر اللہ یا حی یا قیوم ستار جبار قہار غفار پروردگار عالم تو سب تمام مومنین دا اس مقدس مقام تے خلوص نیت نال ٹرایا بانیان دی صفے ادا بچھائی ذاکرین علماء دی پڑھائی میں حقیر دی نوکری امام زمانہ حجت دوران ولی العصر وارث حقیقی مالک حقیقی بقیات اللہ آیت اللہ روح اللہ کالے رنگ والا سر میں حلال زبان رکھدا ہے تے اونچی آواز نال بول کے میں کوئی اجازت دیو میں ممبر نبی تے کھڑ کے بلند آواز نال آکھاں عزت اللہ غیرت اللہ اذن اللہ عین اللہ لسان اللہ وجہ اللہ نفس اللہ سرکار قائم آل محمد علیہ الصلوۃ والسلام دی بارگاہ چ عبادت قبول ہوئی. یقیناً سارے آمین نہیں آکھی میں کہیں گلی چ نہیں کہیں چوک چ نہیں کہیں بازار چ نہیں کہیں دیرے تے نہیں پنجا بارہ چوٹاں دے ذکر چ پاکاں دے پاک ممبر تے دعا پہ منگدا ہوں اور میرا عقیدہ ہے میرا ایمان ہے یقین ہے تے تھوڑا ایمان عقیدہ یقین ہے جویں اللہ حاضر ناظر ہے اویں چوڑا ہی حاضر ناظر ہے. او بندہ بولے جے کو اپنے یا پرائے مولوی دا ڈر نہیں جے کو مولوی دا ڈر ہے وہ آوے ہی نہیں تے اگر بیٹھا ہے بات میں آخسا اللہ کو ہدایت دے وے اگر ہدایت نہیں کھلنا چاہتا تو بات اٹھی وا کیوں جو مقصر دا ایتھا کھاتا ہے کوئی نہ پنجا بارہ چوڑھا دے ذکر چ میں دعا منگی تسا آمین آخن مناسب نہیں سمجھا سیداں تھوڑا مہمان مدینے والوں کا ادنا جا نوکرا مرید وال تے نیاز دے تے گرد و نواح دے مومن ماتمی ازادار ذاکر میں سڈوا نہیں سکدا کیوں جو انہاں دا ذاکر میں کیویں سڈواواں جنہاں دا ذاکر اللہ ہے. بولی اگر بول سکدا تے میرا چن بول میرے بارے تساں بولنا ہے میرے نال بندے کوئی نہیں میرے نال ایک ڈرائیور ساری زندگی ہوندا تساں جان دے بول دے تے بول ذکر انہاں دا جنہاں دا ذاکر اللہ
ਆ ਕੈਮਰੇ ਵਾਲਿਓ ਤੁਹਾਡੀ ਮੇਰੀ ਨਹੀਂ ਬਣਦੀ, ਸਾਊਂਡ ਵਾਲਿਆਂ ਨਾਲ ਮੇਰੀ ਨਹੀਂ ਬਣਦੀ, ਕਿਉਂਕਿ ਸੱਚਿਆਂ ਦਾ ਮੈਂਬਰ ਹੈ ਮੈਂ। ਸਾਰੀ ਜ਼ਿੰਦਗੀ ਨਾ ਤੁਹਾਕੂ ਪੈਸੇ ਦਿੱਤੇ ਨਾ ਸਾਊਂਡ ਵਾਲਿਆਂ ਕੋਲ ਦਿੱਤੇ, ਤੇ ਜਿਹੜਾ ਮੈਂ ਇਹਨਾਂ ਦੀ ਮਿੰਨਤ ਕਰਕੇ ਆਉਂਦਾ ਨਾ ਸਾਊਂਡ ਵਾਲੇ, ਕਿਉਂਕਿ ਥੋੜ੍ਹੀ ਜਿਹੀ ਮਿਹਰਬਾਨੀ ਕਰੇ ਇੱਕ ਸਹੀ ਚ ਚਲਾ, ਮੈਂ ਪੈਸੇ ਕਢਾ ਨਹੀਂ ਦਿੱਤੇ, ਉਹ ਉੱਚੀ ਨਹੀਂ ਆਉਂਦੇ ਤੇ ਦਿਲ ਚ ਆਦੇ ਅੱਛਾ ਬਾਬਾ ਜੀ ਅੱਗੇ ਚੱਲਦਾ ਤੇ ਹੁਣ ਨਾ ਚੱਲ ਸੀ। ਜ਼ਿਕਰ ਹੈ ਸੱਚਿਆਂ ਦਾ, ਦੁਆ ਮੰਗੀ ਪਾਕਾਂ ਦੇ ਜ਼ਿਕਰ ਚ, ਪਾਕਾਂ ਦੇ ਮਿੰਬਰ ਤੇ, ਤੇ ਆਮੀਨ ਤੁਸਾਂ ਨਾ ਆਖੀ। ਜਿਹੜੇ ਚੁੱਪ ਬੈਠੇ ਆਵੇ, ਅਗਰ ਇਜਾਜ਼ਤ ਦੇਵੋ ਤੇ ਮੈਂ ਗੁਜ਼ਾਰਿਸ਼ ਕਰਾਂ ਚਾਹ ਦੁਆ ਮੰਗੀ ਵੰਜੇ ਤੇ ਆਮੀਨ ਆਖਣੀ ਚਾਹੀਦੀ ਹੈ। ਇਵੇਂ ਨਾ ਪਾਕਾਂ ਦੇ ਜ਼ਿਕਰ ਚ ਦੁਆ ਮੰਗੀ ਵੰਜੇ ਤੇ ਆਮੀਨ ਆਖਣੀ ਚਾਹੀਦੀ ਹੈ। ਅਗਲੀ ਗੱਲ ਚ ਕਰਾਂ, ਕਿਉਂ ਜੋ ਦੁਆਈ ਦੀ ਕਬੂਲੀਅਤ ਦਾ ਮਰਕਜ਼ ਹੈ ਹਜ਼ਰਤ ਇਮਾਮ ਹੁਸੈਨ ਅਲੈਹਿ ਸਲਾਤੁ ਵਸਲਾਮ ਦਾ ਜ਼ਿਕਰ। ਅਗਰ ਸਮਝ ਆਵੀ ਤਾਂ ਬੋਲ ਪਵੇ, ਦੁਆਈ ਦੀ ਕਬੂਲੀਅਤ ਦਾ ਮਰਕਜ਼ ਇਸਲਾਮ ਦੇ ਬੇੜੇ ਮਲਾ ਹੁਸੈਨ ਦਾ ਜ਼ਿਕਰ, ਦੁਆਈ ਦੀ ਕਬੂਲੀਅਤ ਦਾ ਮਰਕਜ਼ ਇਸਲਾਮ ਦੇ ਦਰਖਤ ਮੁਹਾਫਿਜ਼ ਹੁਸੈਨ ਦਾ ਜ਼ਿਕਰ, ਦੁਆਈ ਦੀ ਕਬੂਲੀਅਤ ਦਾ ਮਰਕਜ਼ ਜਬਰੀਲ ਦੇ ਪਰਾਂ ਦੀ ਜ਼ੀਨਤ ਹੁਸੈਨ ਦਾ ਜ਼ਿਕਰ। ਪਤਾ ਨਹੀਂ ਕਿਹੜੇ ਬੰਦੇ ਕੋ ਸਮਝ ਆ ਸੀ ਤੇ ਕਹਿ ਕੋ ਸਮਝ ਨਾ ਸੀ, ਮੈਂ ਬਿਆਦਾ ਦੁਆਈ ਦੀ ਕਬੂਲੀਅਤ ਦਾ ਮਰਕਜ਼ ਮੋਹਰੇ ਨਬੂਵਤ ਦੇ ਸਵਾਰ ਹੁਸੈਨ ਦਾ ਜ਼ਿਕਰ। ਦੁਆ ਮੰਗੀ ਰਹਿੰਦੇ ਤੇ ਅਮੀਨ ਆਮੀਨ ਆਖਣੀ ਚਾਹੀਦੀ। ਅਗਲੀ ਗੁਜ਼ਾਰਿਸ਼ ਕਰਾਂ, ਜਿਹੜੀ ਦੁਆ ਹਜੇ ਅਕਬਰ ਤੇ ਕਬੂਲ ਨਾ ਥੀਂਦੀ ਹੋਵੇ, ਤਾਂ ਇੱਥੇ ਚੁੱਪ ਕਰਨ ਤੁਹਾਡਾ ਹੱਕ ਬਣਦਾ ਹੈ। ਜੋ ਸਮਝ ਨਾ ਆਵੇ ਤੇ ਚੁੱਪ ਕਰਨਾ ਬਿਹਤਰ ਹੈ, ਜੋ ਸਮਝ ਨਾ ਆਵੇ ਤੇ ਇਹਨੇ ਬੰਦਾ ਛੜੀ ਵਾਹ ਵਾਹ ਤੇ ਰੋਲਾ ਪਾਤੀ ਵਧਾ ਰਹੇ, ਉਹਦਾ ਫਾਇਦਾ ਕੋਈ ਨਹੀਂ। ਮੈਂ ਪਿਆਦਾ ਜਿਹੜੀ ਦੁਆ ਹਜੇ ਅਕਬਰ ਤੇ ਕਬੂਲ ਨਾ ਥੀਂਦੀ ਹੋਵੇ, ਉਹ ਪਾਕ ਰਸੂਲ ਦੇ ਪਾਕ ਪੁੱਤਰ ਦੇ ਜ਼ਿਕਰ ਪਾਕ ਵਿੱਚ ਕਬੂਲ ਹੁੰਦੀ। ਪਤਾ ਨਹੀਂ ਕਿਹੜਾ ਬੰਦਾ ਉੱਠੀ ਕੇ ਸੈਯਦ ਆਲਾ ਮੇਰੇ ਤੇ ਮਜਲਸ ਵਿੱਚ ਇਤਰਾਜ਼ ਕਰੇ ਸੀ, ਕਿਹੜਾ ਮੇਰੇ ਟੁਰ ਵੰਜਣ ਦੇ ਬਾਅਦ ਇਤਰਾਜ਼ ਕਰੇ ਸੀ। ਸੈਯਦ ਏ ਸ਼ੀਆਂ ਦਾ ਜ਼ਾਕਿਰ ਏ ਸ਼ਬੀਰ ਬੁਖਾਰੀ ਨਾਮ ਹੈ, ਸਿਰਡੇ ਵਾਲੀ ਦੇ ਰਹਿਣ ਵਾਲਾ ਹੀ ਮੈਂਬਰ ਤੇ ਆਖਿਆ, ਜਿਹੜੀ ਦੁਆ ਹਜੇ ਅਕਬਰ ਤੇ ਕਬੂਲ ਨਾ ਥੀਂਦੀ ਹੋਵੇ, ਉਹ ਪਾਕ ਰਸੂਲ ਦੇ ਪਾਕ ਮੋਤਰ ਦੇ ਪਾਕ ਜ਼ਿਕਰ ਵਿੱਚ ਕਬੂਲ ਹੁੰਦੀ ਏ। ਈ ਸ਼ੀਆਂ ਦੇ ਜ਼ਾਕਿਰ ਕਨੇ ਪੁੱਛਣਾ ਚਾਹੀਦਾ ਹੈ, ਕਿਆ ਨਬੀ ਦੀ ਕਬਰ ਨੂੰ ਚੁੰਮਣ ਨਾਲ ਦੁਆ ਕਬੂਲ ਨਹੀਂ ਹੁੰਦੀ? ਕਾਬੇ ਦਾ ਤਵਾਫ ਕਰਨ ਨਾਲ ਜਿਹੜੀ ਦੁਆ ਕਬੂਲ ਨਹੀਂ ਹੁੰਦੀ, ਉਹ ਹੁਸੈਨ ਦੇ ਜ਼ਿਕਰ ਵਿੱਚ ਕਬੂਲ ਕਿਵੇਂ ਹੁੰਦੀ ਏ? ਮੈਂ ਹੱਥ ਬੰਨ ਕੇ ਗੁਜ਼ਾਰਿਸ਼ ਕਰੇ ਸਾਂ, ਲੜ ਨਹੀਂ, ਝਗੜ ਨਹੀਂ, ਮੈਂ ਕੋਈ ਕਾਫਿਰ ਮੁਸ਼ਰਿਕ ਮੁਨਾਫਿਕ ਨਾ, ਮੇਰੇ ਅਕੀਦੇ ਤੇ ਹਮਲਾ ਨਾ ਕਰ। ਮੈਂ ਲੋਕ ਕੇ ਨਹੀਂ ਪਿਆਦਾ, ਪਾਕਾਂ ਦੇ ਜ਼ਿਕਰ ਵਿੱਚ ਪਾਕਾਂ ਦੇ ਮਿੰਬਰ ਤੇ ਖੜ ਕੇ ਮੋਮਿਨ ਮਵਾਲੀ ਮਾਤਮੀ ਅਦਾਦਾਰਾਂ ਦੇ ਸਾਹਮਣੇ ਕੈਮਰਿਆਂ ਦੇ ਸਾਹਮਣੇ ਆਵਾਜ਼ ਰਿਕਾਰਡ ਕਰਾ ਕੇ ਜ਼ਾਕਰੀਨ ਉਲਮਾ ਦੀ ਮੌਜੂਦਗੀ ਵਿੱਚ ਉੱਚੀ ਆਵਾਜ਼ ਨਾਲ ਪਿਆਦਾ, ਜਿਹੜੀ ਦੁਆ ਹਜੇ ਅਕਬਰ ਦੇ ਕਬੂਲ ਨਾ ਥੀਂਦੀ ਹੋਵੇ, ਉਹ ਰਸੂਲ ਦੇ ਪੋਤਰ ਦੇ ਪਾਕ ਜ਼ਿਕਰ ਵਿੱਚ ਕਬੂਲ ਹੁੰਦੀ। ਆ ਮੈਂ ਕਹਿੰਦੇ ਪੁੱਛ ਸ਼ਬੀਰ ਬੁਖਾਰੀ, ਇੱਥਾਂ ਕਬੂਲ ਕਿਵੇਂ ਹੁੰਦੀ ਹੈ? ਇੱਥਾਂ ਹੀ ਵਾਸਤੇ ਕਬੂਲ ਹੁੰਦੀ ਹੈ, ਕਿਉਂ ਜੋ ਹਜ ਬਚਾਵਣ ਵਾਲੇ ਦਾ ਨਾਮ ਹੁਸੈਨ ਹੈ। ਸਾਡੇ ਮੇਰੇ ਵਾਰਸ ਹਕੀਕੀ ਮਾਲਕ ਹਕੀਕੀ ਸਰਕਾਰੀ ਕਾਇਮੇ ਵਾਲੇ ਮੁਹੰਮਦ ਅਲੈਹਿ ਸਲਾਤੁ ਵਸਲਾਮ ਦੇ ਜਲ ਜ਼ਹੂਰ ਹੋ ਗਿਆ। ਮਾਲਕ ਕਾਇਨਾਤ ਸਕੂਬਾਜ ਬਾਤ ਅਦਾ ਕਰਨ ਦੀ ਤੌਫੀਕ ਅਤਾ ਫਰਮਾਵੇ। ਮਾਲਕ ਕਾਇਨਾਤ ਹਜੋ ਜ਼ਿਆਰਾਤ ਦੀ ਤੌਫੀਕ ਅਤਾ ਫਰਮਾਵੇ। ਮਾਲਕ ਕਾਇਨਾਤ ਬਾਨੀਆਂ ਦੀ ਮੋਮਿਨੀਨ ਜਿਤਨੇ ਆਏ ਹੋ ਜਾਂ ਗੈਰ ਹਾਜ਼ਰ, ਇਹਨੂੰ ਜ਼ਾਕਰੀਨ ਉਲਮਾਏ ਕਰਾਮ ਮਾਤਮੀ ਅਦਾਦਾਰ ਹੁਜ਼ਾਰਨ ਹੁਸੈਨ ਮਵਾਲੀਆਂ ਨੇ ਹੈਦਰ ਕਰਾਰ ਬਮੈ ਮੈਂ ਹਕੀਰ ਦੇ ਮਾਲਕ ਕਾਇਨਾਤ ਸਾਡੀਆਂ ਜੈਦੋ ਸ਼ਰੀ ਹਜਾਤ ਪੂਰੀਆਂ ਫਰਮਾਵੇ। ਮਾਲਕ ਕਾਇਨਾਤ ਹਰ ਅਲੀਨ ਵਲੀ ਦਾ ਪੜ੍ਹਨ ਵਾਲੇ ਕੋਈ ਮਿੰਬਰ ਪਾਕ ਨਾਲ, ਮਿੰਬਰ ਦੇ ਪਾਕ ਵਾਰਸਾਂ ਨਾਲ, ਔਰ ਜ਼ਿਕਰ ਪਾਕ ਨਾਲ ਮੁਖਲਿਸ ਹੋਣ ਦੀ ਤੌਫੀਕ ਅਤਾ ਫਰਮਾਵੇ। ਅਗਰ ਥੱਕੇ ਨਹੀਂ ਬੈਠੇ, ਬੇਦਲੀਲ ਔਰ ਅਜ਼ੀਮ ਇਬਾਦਤ ਤੇ ਸ਼ਾਮਿਲ ਹੋਵੋ, ਉਸ ਇਬਾਦਤ ਤੇ ਸ਼ਾਮਿਲ ਹੋਵੋ ਜਿਸ ਇਬਾਦਤ ਤੇ ਚੱਲਾ ਹੀ ਸ਼ਰੀਕ ਹੁੰਦਾ ਹੈ। ਸਲਵਾਤ ਉੱਚੇ ਆਵਾਜ਼ ਨਾਲ, ਆਊਜ਼ੁ ਬਿੱਲਾਹਿ ਮਿਨਸ਼ ਸ਼ੈਤਾਨਿ ਰਜੀਮ। ਬਿਸਮਿਲ੍ਲਾਹ ਸਲਵਾ ਆਲਾ
इबादत समझ के ऊंची आवाज नाल सलावत पढ़ो। अस्सलाम
قاتل مخدومات قدان تا وسری ائی نا جدا مسری ائی بابا دروازے تے رک ویندا مخدوم آتیر محروم آتیان میرا سے ابیہا آل سیدت میں کون آہد آئے مالک تھوڑی مقام قبول فرماوے زیادہ نہیں چاند دے چاند منٹ اگر سمجھ منجے تے میں عرش دے وس دے اندے ہک یا ڈو ڈوک پڑھنے عرش دے وس میں کون آہد آئے تیری قید رہائے تے میرا بخت اقبال لٹا کے جڑے غیور دے نوکر بیٹھے ہو باوی تریوی چبی پنجوی سال دے جوان رات ودی ہوئی آدھ رات دویلا ہے کمر جھکی ہوئی سیدا دے شہر دے وچ میت ہمیشہ لکھ دفعہ کھانو کے راہ ہر ادار دا تیرے شہر دے وچ ریاں رات روندا میں میت ہمشیر دا جاگ چٹی ڈاڑی والا بزرگ پتراں دے شہر دھیاں دے کا جوڑی بے پرواہی کریں دا بیٹھے میں دور دی گل نہیں پہ کریں دا آج نو سفرے کل آٹھ آئی پرسوں سات آئی اونت ڈوڑے ہر پہلے پانچ سفر آئی پانچ اور چھ سفر دی درمیانی رات پہ غیرت دا دربار غیو شیر دا چاک رونا بھی ہوئے سیادہ دائے میں کون نہیں بھلنا او میں دی بھین نمانی چولے دا پفان پوا تیرا پتھر دا دے لے تیرے شہار دے وسدے ہس دے ہنو
ਜਡਾ ਵਲਿਆ ਵੇਣ ਦਫਨਾ ਜੀ ਲੱਖ ਦਫਾ ਮੈਂ ਨੌਕਰ ਜਵਾਨੀਆਂ ਨਸੀਬ ਹੋਣੇ ਮਾਂ ਪਿਓ ਕੋ ਨਸੀਬ ਹੋ ਮੇਰੇ ਇਮਾਮ ਰੋਂਦੇ ਖੜੇ ਤੇ ਰੋ ਰੋ ਕੇ ਪਿਆ ਦੇ ਮੈਂ ਕੌਣ ਆਹਦਾ ਏ ਜਿਹੜੇ ਗਲੀ ਬਾਜ਼ਾਰ ਚ ਖੜੇ ਹੋ ਸ਼ੇਰ ਦਾ ਚਾਕ ਅਗਰ ਮਾਤਮੀ ਜਲਾਉਣੀ ਜਾਲਾ ਦੇਵੇ ਤੇ ਅਗਲਾ ਵੈਣ ਚਾ ਸੁਣਾਵਾ ਜਿਹੜੇ ਰਿਹਾਈ ਦਾ ਨਾਮ ਹੈ ਬਿਸਮਿਲਾ ਮਲੰਗ ਸਹੀ ਜਲਦੀ ਨਿਆ ਦੇ ਹੁਸੈਨ ਆਦੇ ਸਜਾਦ ਪਹਿਲਾ ਕਹਿ ਦੀਏ ਜਿਹੜੀਆਂ ਕੈਦਾਂ ਦੇ ਛੁੱਟਾਂ ਦਾ ਨਾਮ ਹੈ ਤੇਰੀ ਰਾਤ ਵੱਧ ਪਈ ਰੋਂਦਾ ਕਿਉਂ ਹੈ ਬਾਕਰ ਦੇ ਬਾਬੇ ਦੀ ਤੜਫੇਣ ਜਿਵੇਂ ਬਗੈਰ ਪਾਣੀ ਦੇ ਮਛਲੀ ਤੜਫਦੀ ਹੈ ਆਵਾਜ਼ਾਂ ਦਾ ਮਿੰਨਤ ਤਾਂ ਮੈਂ ਜ਼ਿੰਦਗੀ ਚ ਕਦਾ ਨਹੀਂ ਕੀਤੀ ਮਿੰਨਤ ਮੈਂ ਕਰਨ ਵਾਲੇ ਪਿਓ ਦਾ ਪੁੱਤਰ ਹੀ ਨਾ ਆਦਾ ਰੋਂਦਾ ਕਿਉਂ ਹੈ ਜਦਾਂ ਕੈਦੀ ਕੋ ਕੈਦੀ ਰਿਹਾਈ ਦੀ ਤਲਾ ਮਿਲੇ ਖਬਰ ਮਿਲੇ ਗਰੀਬ ਹੋਵੇ ਅਮੀਰ ਕਹਿ ਜੁਰਮ ਚ ਕੈਦ ਹੋਵੇ ਬਿਸਮਿਲਾ ਯਾ ਬੇ ਜੁਰਮ ਕੈਦ ਹੋਵੇ ਬਾਬਾ ਅਲਮਦਾਰ ਸ਼ਾਹ ਉਹ ਖੁਸ਼ ਹੁੰਦਾ ਹੈ ਉਹਨੇ ਦੋ ਸੱਜਣ ਖੁਸ਼ ਹੋਣੇ ਮੈਂ ਆਖੇ ਕੈਦਾਂ ਦਾ ਦਿਨ ਵਤਨ ਤੇ ਵੱਲ ਵੰਜ ਤੇਰੀ ਰੱਦ ਵੱਦ ਪਈ ਏ ਰੋਂਦਾ ਕਿਉਂ ਏ ਸਿਆਦਾ ਦੇਖਾ ਨਜਫ ਡਾਦੇ ਅਲੀ ਦਾ ਸ਼ਾਮ ਮੇਰੀ ਫੁੱਫੀ ਦੀ ਅਗਰ ਸਮਝ ਆ ਗਈ ਤੇ ਮੁਸੱਲੇ ਤੇ ਮੇਰੇ ਹੱਕ ਚ ਦੁਆ ਕਰੇ ਸੀ ਕਰਬਲਾ ਮੇਰੇ ਬਾਬੇ ਦਾ ਨੌਕਰ ਬੈਠੇ ਹੋ ਬਾਕਰ ਦੇ ਬਾਬੇ ਦੀ ਰੱਦ ਵਧੀਏ ਸਜਾ ਦੁਨਾ ਤੇ ਰੋ ਰੋ ਕੇ ਪਿਆ ਦਿਓ ਨਹੀਂ ਵਸ ਸਕਦਾ ਉਹ ਜੈ ਦੀ ਮਾਂ
फिर नहीं रही। लोग पत्थर मरने आए कभी नहीं और पत्थर मार गया जड़ी बाजार मिले रिहाई तो आविद ये काम कर चले, मिली रिहाई तो आविद ये काम कर चले, सब आंसू कब्रे मासूमा के नाम कर चले। बनस्मत ज़ैनुल आबिदीन सैयदुल साजदीन सैयदुल साबिरीन अल खैरीन मिलके बावाज़े बुलंद सलावात।